निघा स्वागत है दयावान दर्शकों, मेरा नाम रूहानी है, पंजाब भारत तो। भारत के परमार्थी लोग प्रार्थना करते हैं सारे जीवों के आत्मक विकास की धरती उत्ते गुरुआं दियां असीसां तुहाडे नाल बनिया रहन। बाबा सावन सिंह जी एक भारतीय संत सन अते ज्ञानवान सतगुरु। 1858 विच जन्मे। वह एक होनहार अते नेक जवान सन जिन्हां ने इंजीनियरिंग विच पढ़ाई की, जिसने उन्हां नूं एक सब डिविजनल अफसर बना दिता सरकारी विभाग विच। एक छोटी उम्र तो ही सरदार सावन सिंह जी वक्खो वक्खरे धर्मां दे ग्रंथां नूं बहुत गौर नाल विचारदे रहिंदे सन। मिले धार्मिक यात्रुआं नूं अते लगातार तांगदे रहे परमात्मा लई। एक पवित्र सूफी पसवी नाम दे बाबा काहन होरा ने भविखवाणी कीती कि एक सतगुरु उन्हां नूं लब लैणगे उन्हां नूं दिख्या देण लई। सचमुच मानयोग बाबा जैमल सिंह जी जो प्रसिद्ध सन बाबा जी महाराज वजों आए लभण लई अपने नवे पैरोकार नूं। सरदार सावन सिंह जी आखिरकार बन गए बाबा जी दे गद्दी नशीन अते दूजे सतगुरु राधा स्वामी सत्संग ब्यास दे RSSB 1903 तो लैके 1948 तक। जदों प्रसार कर रहे सन भ्रातरी भाव अते बराबरी दा एक व्याकुल समाज विच अपने बहुत सारे किस्म दे प्यारे कारजां द्वारा बाबा सावन सिंह जी ने रूहानी तौर ते जागरूक किया बहुत सारे लोगों नूं बख्शिश दिंदे होए सुत शब्द योग विधि दी अज उन्हां दा अजे भी प्यार अते सत्कार किया जाता है महान सतगुरु वजों। अज असी तुहानूं पेश करदे हाँ संकलन बाबा सावन सिंह जी दियां चिट्ठियां विचों जिहड़ियां छापियां गईयां हन एक किताब दे रूप विच सिरलेख रूहानी रतन। संत मत फैलाया गया सी पंजाब विच गुरु नानक साहिब जी वालों अते बाद विच महाराज बाबा जैमल सिंह जी वालों। हर एक पंक्ति गुरु ग्रंथ साहिब जी दी जोर दिंदी है अंदर जाण उत्ते अते नाम नाल संपर्क करन लई। पर तुसी बहुत ही बिरले महात्मावां बुद्धिमाना नू लब सकदे हो जेड़े सचमुच अंदर जांदे हन। भावें मेरा जन्म होया सी एक सिख परिवार विच अते 10 साल दी उम्र विच पढ़िया सी श्री गुरु ग्रंथ साहिब जी अते बाद विच बहुत ही डूंघाई नाल संबंध रखिया सिख धार्मिक प्रचारकां नाल। फिर भी जदों भी मैं पढ़ता सी गुरबाणी श्री गुरु ग्रंथ साहिब ये एक अजीब जही सुर विनदी सी मेरे दिल विच। जदों मैं खोज दे सवालां नूं प्रचारकां अगे रखदा उन्हां विचों कोई भी नहीं सी मैनूं एक सही स्पष्टीकरण दे सकिया। गुरमत संतमत सारे धर्मां तों परे है। एक लंबे समय तक मैं बाबा काहन सिंह जी दी संगत कीती। वो आम तौर ते एक आनंदमई स्थिति विच रहिंदे सन जो उन्होंने विकसित कीती 14 साल अटल अते जबरदस्त अभ्यास राही। मैं उन्होंने संगत विच रहा कई महीनों तक अते उस समय दौरान उन्होंने दिखाईया अलौकिक शक्तियां कई अवसरां उत्ते। जदों मैं उन्होंने पूछया जेकर वो मेरे उत्ते मेहर कर सकते हैं मैनू दिख्या देन लई, उन्होंने उत्तर दिता नहीं, वो कोई होर है, मेरे पास नहीं है तुहाडा भाग। मैं फिर उन्होंने पूछया मैनू दसन लई कौन है वो व्यक्ति ताकि मैं उहदे नाल संपर्क कर सकां। उन्होंने उत्तर दिता जदों समा आवेगा वो अपने आप ही तुहानू लभ लैणगे।
ਜਦੋਂ ਮੈਂ SDO ਸਬ ਡਿਵੀਜ਼ਨਲ ਅਫਸਰ ਸੀ ਮਰੀ ਪਹਾੜੀਆਂ ਵਿੱਚ ਅਤੇ ਜ਼ਿੰਮੇਵਾਰ ਸੀ ਪਾਣੀ ਦੇ ਸਪਲਾਈ ਦੇ ਕੰਮਾਂ ਲਈ। ਮੇਰਾ ਘਰ ਬਹੁਤ ਹੀ ਲਾਗੇ ਸੀ ਇੱਕ ਧਰਮਸ਼ਾਲਾ ਦੇ, ਇੱਕ ਮੁਫਤ ਆਰਾਮਗਾਹ ਜਿੱਥੇ ਸੰਤ ਸਾਧੂ ਮਹਾਤਮਾ ਅਤੇ ਹੋਰ ਜਿਹੜੇ ਜਾ ਰਹੇ ਹੁੰਦੇ ਆਪਣੀ ਤੀਰਥ ਯਾਤਰਾ ਉੱਤੇ ਅਮਰਨਾਥ ਦੀ ਕਸ਼ਮੀਰ ਵਿੱਚ, ਅਕਸਰ ਉੱਥੇ ਠਹਿਰਦੇ ਸਨ ਅਤੇ ਮੈਨੂੰ ਮੌਕਾ ਮਿਲਿਆ ਉਹਨਾਂ ਨਾਲ ਗੱਲਾਂ ਬਾਤਾਂ ਅਤੇ ਵਿਚਾਰ ਵਟਾਂਦਰਾ ਕਰਨ ਦਾ, ਧਾਰਮਿਕ ਅਤੇ ਰੂਹਾਨੀ ਸਮੱਸਿਆਵਾਂ ਉੱਤੇ ਉਹਨਾਂ ਨਾਲ। ਉਹਨਾਂ ਦਿਨਾਂ ਵਿੱਚ ਬਾਬਾ ਜੀ ਆਉਂਦੇ ਸਨ ਮਰੀ ਨੂੰ ਅਤੇ ਠਹਿਰਦੇ ਸਨ ਗੁਰਦੁਆਰੇ ਵਿੱਚ ਇੱਕ ਸਿੱਖ ਮੰਦਰ। ਉਹ ਕਰਦੇ ਸਨ ਸਤਸੰਗ ਸੱਚ ਲਈ ਇਕੱਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਅਤੇ ਕਾਫੀ ਇੱਕ ਰੁਚੀ ਪੈਦਾ ਕੀਤੀ ਆਪਣੇ ਅਨੋਖੇ ਅੰਦਾਜ਼ ਨਾਲ ਜੋ ਜਾਪਦਾ ਸੀ ਬਹੁਤ ਅਨੋਖਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਨਾਲ ਇਹਨੇ ਮੇਰੇ ਧਿਆਨ ਨੂੰ ਵੀ ਖਿੱਚਿਆ ਸੀ। ਇੱਕ ਆਦਮੀ ਨੇ ਕਿਹਾ ਕਿ ਉਹ ਪ੍ਰਸ਼ਾਦ ਵੰਡਦੇ ਹਨ, ਧਾਰਮਿਕ ਭੋਜਨ ਜਿਹੜਾ ਬਚਿਆ ਹੋਵੇ ਥਾਲੀ ਵਿੱਚ ਖਾਣ ਤੋਂ ਬਾਅਦ। ਕਿਸੇ ਹੋਰ ਨੇ ਮੈਨੂੰ ਕਿਹਾ ਕਿ ਉਹ ਸੰਗੀਤ ਸਾਜ਼ਾਂ ਨੂੰ ਲੋਕਾਂ ਦੇ ਸਿਰਾਂ ਉੱਪਰ ਰੱਖਦੇ ਹਨ। ਮੈਂ ਜਲਦੀ ਹੀ ਉਹਨਾਂ ਨੂੰ ਤਾੜਿਆ ਅਤੇ ਕਿਹਾ, ਮੈਂ ਇੱਕ ਇੰਜੀਨੀਅਰ ਹਾਂ ਅਤੇ ਮੈਂ ਜਾਣਦਾ ਹਾਂ ਇਹ ਸੰਭਵ ਨਹੀਂ ਹੈ ਕੋਈ ਵੀ ਸੰਗੀਤ ਸਾਜ਼ ਰੱਖਣਾ ਇੱਕ ਵਿਅਕਤੀ ਦੇ ਸਿਰ ਉੱਪਰ। ਚੌਥੇ ਦਿਨ ਮੈਂ ਗਿਆ ਸਤਸੰਗ ਨੂੰ। ਬਾਬਾ ਜੀ ਉਸ ਸਮੇਂ ਵਿਆਖਿਆ ਕਰ ਰਹੇ ਸਨ ਜਪਜੀ ਸਾਹਿਬ ਜੀ ਦੀ। ਖੈਰ, ਮੈਂ ਸ਼ੁਰੂ ਕੀਤੀ ਆਪਣੇ ਸਵਾਲਾਂ ਦੀ ਵਿਛਾੜ, ਇਤਨੇ ਜ਼ਿਆਦਾ ਕਿ ਦਰਸ਼ਕ ਥੱਕ ਗਏ ਅਤੇ ਪਰੇਸ਼ਾਨ ਮਹਿਸੂਸ ਕਰਨ ਲੱਗ ਪਏ। ਪਵਿੱਤਰ ਕਿਤਾਬ ਸਾਰ ਬਚਨ ਉੱਥੇ ਪਈ ਸੀ ਅਤੇ ਮੈਂ ਇਤਰਾਜ਼ ਕੀਤਾ ਨਾਮ ਰਾਧਾ ਸਵਾਮੀ ਪ੍ਰਤੀ, ਅਤੇ ਬਾਬਾ ਜੀ ਨੇ ਵਿਸਤਾਰ ਨਾਲ ਦੱਸਿਆ ਕਿਤਾਬ ਦੇ ਵਿੱਚੋਂ ਹੀ ਕਿ ਰਾਧਾ ਸਵਾਮੀ ਦਾ ਕੀ ਭਾਵ ਹੈ। ਰਾਧਾ ਆਦ ਸੁਰਤ ਕਾ ਨਾਮ, ਸਵਾਮੀ ਆਦ ਸ਼ਬਦ ਨਿਜ ਤਾਮ। ਅਨੁਵਾਦ: ਰਾਧਾ ਨਾਮ ਹੈ ਪਹਿਲੇ ਜਾਂ ਮੁੱਖ ਆਤਮਾ ਦਾ, ਸਵਾਮੀ ਦਾ ਭਾਵ ਹੈ ਮੂਲ ਸ਼ਬਦ ਅਸਲੀ ਘਰ ਦਾ। ਹੁਣ ਉਹ ਚਾਹੁੰਦੇ ਸਨ ਇਸ਼ਾਰਾ ਕਰਨਾ ਮਾਰਗ ਦਾ, ਪਰ ਮੈਂ ਪੜ੍ਹਿਆ ਹੋਇਆ ਸੀ ਵੇਦਾਂ ਉਪਨਿਸ਼ਦਾਂ ਨੂੰ। ਜਦੋਂ ਮੈਂ ਪੜ੍ਹਦਾ ਸੀ ਗੁਰਬਾਣੀ ਮੇਰੀ ਰਾਏ ਭਿੰਨ ਸੀ, ਜਦੋਂ ਮੈਂ ਗੀਤਾ ਨੂੰ ਪੜ੍ਹਦਾ ਸੀ ਮੇਰੀ ਰਾਏ ਦੁਬਾਰਾ ਭਿੰਨ ਹੋ ਜਾਂਦੀ ਸੀ ਆਦਿ, ਅਤੇ ਮੈਂ ਕਾਬਲ ਨਹੀਂ ਸੀ ਕਿਸੇ ਇੱਕ ਨਿਰਣੇ ਉੱਤੇ ਪਹੁੰਚਣ ਦੇ। ਅਖੀਰ ਵਿੱਚ ਮੈਂ 8 ਦਿਨਾਂ ਦੀ ਛੁੱਟੀ ਲਈ ਅਰਜ਼ ਕੀਤੀ ਅਧਿਐਨ ਕਰਨ ਲਈ ਬਾਬਾ ਜੀ ਦੀਆਂ ਸਿੱਖਿਆਵਾਂ ਦਾ। ਉਹਨਾਂ ਨੇ ਮੈਨੂੰ ਸਲਾਹ ਦਿੱਤੀ ਪੜ੍ਹਨ ਲਈ ਕਬੀਰ ਸਾਹਿਬ ਜੀ ਦਾ ਅਨੁਰਾਗ ਸਾਗਰ। ਮੈਂ ਤੁਰੰਤ ਹੀ ਆਰਡਰ ਕੀਤੀਆਂ 8 ਕਾਪੀਆਂ ਇਸ ਕਿਤਾਬ ਦੀਆਂ ਬੰਬਈ ਤੋਂ, ਤਾਂ ਕਿ ਮੈਂ ਵੀ ਦੇ ਸਕਾਂ ਕੁਝ ਆਪਣੇ ਦੋਸਤਾਂ ਨੂੰ, ਬਾਬੂ ਹਰੀ ਰਾਮ, ਗੁਲਾਬ ਸਿੰਘ ਅਤੇ ਹੋਰਨਾਂ ਨੂੰ, ਪੜ੍ਹਨ ਲਈ ਅਤੇ ਟਿੱਪਣੀ ਕਰਨ ਲਈ ਇਹਦੇ ਉੱਤੇ। ਅਤੇ ਕਈ ਕਾਨਫਰੰਸਾਂ ਤੋਂ ਬਾਅਦ ਬਾਬਾ ਜੀ ਨਾਲ ਪੂਰਨ ਤੌਰ ਤੇ ਨਿਸ਼ਚਾ ਹੋ ਗਿਆ ਅਤੇ ਦੀਖਿਆ ਲਈ ਉਹਨਾਂ ਤੋਂ 15ਵੇਂ ਦਿਨ ਅਕਤੂਬਰ 1894 ਵਿੱਚ। ਰਵਾਇਤੀ ਹਿੱਸਾ ਸਾਰੇ ਧਰਮਾਂ ਦਾ ਅੰਨਾ ਅਤੇ ਗੁੰਮਰਾਹ ਕਰਦਾ ਹੈ, ਭਾਵੇਂ ਕੋਈ ਵੀ ਧਰਮ ਸ਼ਾਇਦ ਕਿਉਂ ਨਾ ਹੋਵੇ, ਭਾਵੇਂ ਸਾਡਾ ਆਪਣਾ ਜਾਂ ਹੋਰਨਾਂ ਲੋਕਾਂ ਦਾ। ਅਤੇ ਚੰਗੀਆਂ ਅਤੇ ਬੁਰੀਆਂ ਚੀਜ਼ਾਂ, ਪਾਪ ਅਤੇ ਪੁੰਨ, ਨੇਕੀ ਦੀ ਗੱਲ ਕਰਦਿਆਂ ਦੋਨੋਂ ਅਰਥਹੀਣ ਬਣ ਜਾਂਦੇ ਹਨ ਜੋ ਵੀ ਉਹ ਹੋਣ। ਜਦੋਂ ਤੁਸੀਂ ਛੱਡਦੇ ਹੋ ਬਰਤਾਨਵੀ ਖੇਤਰ ਨੂੰ ਅਤੇ ਲੰਘਦੇ ਹੋ ਪਠਾਣਾਂ ਦੀ ਧਰਤੀ ਵਿੱਚ ਦੀ, ਕੌਣ ਤੁਹਾਨੂੰ ਪੁੱਛ ਸਕੇਗਾ ਖਾਤਾ ਤੁਹਾਡੇ ਕਰਮਾਂ ਦਾ। ਜਦੋਂ ਤੁਸੀਂ ਇੱਥੇ ਹੋ ਕਾਲ ਦੇ ਖੇਤਰ ਵਿੱਚ, ਤੁਹਾਡੇ ਪਾਸ ਖਾਤਾ ਹੈ ਸਭ ਦਾ ਜੋ ਤੁਸੀਂ ਕਰਦੇ ਹੋ। ਅਕੇਰਾ ਤੁਸੀਂ ਪਾਰ ਕਰਦੇ ਹੋ ਦਿਆਲ ਰਹਿਮਤ ਦੇ ਖੇਤਰ ਵਿੱਚ, ਕੌਣ ਤੁਹਾਨੂੰ ਛੂ ਸਕਦਾ ਹੈ। ਇਹ ਲਾਗੂ ਹੁੰਦਾ ਹੈ ਕੇਵਲ ਜਦੋਂ ਤੁਸੀਂ ਅਸਲ ਵਿੱਚ ਪਾਰ ਕਰ ਲੈਂਦੇ ਹੋ ਸਰਹੱਦ ਕਾਲ ਦੀ, ਉਦੋਂ ਤੱਕ ਫਿਰ ਇਹ ਕੇਵਲ ਇੱਕ ਕਥਨੀ ਹੀ ਹੈ, ਪਰ ਲੇਖਾ ਜੋਖਾ ਪਾੜਿਆ ਜਾਂਦਾ ਹੈ
ਜਦੋਂ ਤੁਸੀਂ ਅਰਪਿਤ ਕਰਦੇ ਹੋ ਆਪਣੇ ਆਪ ਨੂੰ ਨਾਮ ਪ੍ਰਤੀ, ਉਹ ਹੈ ਅਭਿਆਸ ਸੁਰਤ ਸ਼ਬਦ ਯੋਗ ਪ੍ਰਤੀ। ਸੱਚ ਦੱਸਾਂ, ਅਸੀਂ ਅਗਿਆਨੀ ਲੋਕ ਇੱਥੋਂ ਤੱਕ ਇੱਕ ਖਿਆਲ ਵੀ ਨਹੀਂ ਬਣਾ ਸਕਦੇ ਅਪਾਰ ਸ਼ਕਤੀ ਬਾਰੇ ਜੋ ਸਤਿਗੁਰੂਆਂ ਦੇ ਪਾਸ ਹੈ। ਪਰ ਉਹ ਨਹੀਂ ਅਲੌਕਿਕ ਜਾਂ ਚਮਤਕਾਰੀ ਸ਼ਕਤੀਆਂ ਨੂੰ ਆਪਣੇ ਲਾਗੇ ਆਉਣ ਦਿੰਦੇ। ਸਵੀਕਾਰ ਕਰਨਾ ਅਤੇ ਉਹਨਾਂ ਦੀ ਵਰਤੋਂ ਕਰਨ ਦੀ ਗੱਲ ਤਾਂ ਪਾਸੇ ਰਹੀ। ਜੇਕਰ ਗੰਦਗੀ ਨੂੰ ਦੂਰ ਕਰਨਾ ਹੈ, ਅਸੀਂ ਇਹ ਆਪਣੇ ਆਪ ਹੀ ਨਹੀਂ ਕਰਦੇ ਪਰ ਵਰਤਦੇ ਹਾਂ ਝਾੜੂ ਮਾਰਨ ਵਾਲਿਆਂ ਦੀਆਂ ਸੇਵਾਵਾਂ। ਜੇਕਰ ਸੰਤ ਇਹਨਾਂ ਸ਼ਕਤੀਆਂ ਨੂੰ ਵਰਤੋਂ ਕਰਨ, ਸਮੁੱਚਾ ਸੰਸਾਰ ਉਹਨਾਂ ਪਿੱਛੇ ਦੌੜੇਗਾ। ਕਾਲ ਨੇ 3 ਬਖਸ਼ਿਸ਼ਾਂ ਪ੍ਰਾਪਤ ਕੀਤੀਆਂ ਹਨ ਅਕਾਲ ਪੁਰਸ਼ ਤੋਂ। ਪਹਿਲੀ, ਸੰਤਾਂ ਨੂੰ ਨਹੀਂ ਚਾਹੀਦਾ ਇਸ ਸੰਸਾਰ ਦੇ ਲੋਕਾਂ ਨੂੰ ਪ੍ਰੇਰਿਤ ਕਰਨਾ ਚਮਤਕਾਰੀ ਜਾਂ ਅਲੌਕਿਕ ਸ਼ਕਤੀਆਂ ਦੀ ਵਰਤੋਂ ਕਰਕੇ। ਦੂਜੀ, ਕਿਸੇ ਨੂੰ ਇੱਥੇ ਨਹੀਂ ਪਤਾ ਹੋਣਾ ਚਾਹੀਦਾ ਕਿਸੇ ਚੀਜ਼ ਬਾਰੇ ਆਪਣੇ ਅਤੀਤ ਦੀ ਜ਼ਿੰਦਗੀ ਦੀ। ਜੇਕਰ ਅਸੀਂ ਜਾਣਦੇ ਹੁੰਦੇ ਜਿਹੜੇ ਪਾਪ ਅਸੀਂ ਕੀਤੇ ਅਤੀਤ ਦੀ ਜ਼ਿੰਦਗੀ ਵਿੱਚ, ਜਿਨ੍ਹਾਂ ਲਈ ਸਾਨੂੰ ਇਸ ਜ਼ਿੰਦਗੀ ਵਿੱਚ ਸਜ਼ਾ ਦਿੱਤੀ ਜਾ ਰਹੀ ਹੈ, ਫਿਰ ਅਸੀਂ ਕੁਦਰਤੀ ਹੀ ਕਦੇ ਨਹੀਂ ਉਹਨਾਂ ਨੂੰ ਦੁਹਰਾਵਾਂਗੇ। ਤੀਜੀ, ਜਿੱਥੇ ਵੀ ਇੱਕ ਆਤਮਾ ਨੂੰ ਰੱਖਿਆ ਜਾਵੇ ਇਹਨੂੰ ਸੰਤੁਸ਼ਟ ਹੋਣਾ ਚਾਹੀਦਾ ਹੈ ਉਸ ਸਥਿਤੀ ਵਿੱਚ। ਮਿਸਾਲ ਵਜੋਂ ਦੇਖੋ ਸੂਰਾਂ ਵੱਲ, ਕੀ ਉਹ ਚਾਹੁੰਦੇ ਹਨ ਮਰਨਾ? ਉਹ ਵੀ ਇਸ ਜ਼ਿੰਦਗੀ ਨਾਲ ਚਿੰਬੜੇ ਹੋਏ ਹਨ। ਤੁਹਾਡਾ ਧੰਨਵਾਦ ਹੈ ਦਿਆਲੂ ਦਰਸ਼ਕੋ, ਸਾਡੇ ਨਾਲ ਸਮਾਂ ਬਿਤਾਉਣ ਲਈ ਅੱਜ ਦੇ ਪ੍ਰੋਗਰਾਮ ਉੱਤੇ। ਸੰਕਲਨ ਰੂਹਾਨੀ ਰਤਨ, ਬਾਬਾ ਸਾਬਨ ਸਿੰਘ ਜੀ ਦੀਆਂ ਚਿੱਠੀਆਂ, 2 ਹਿੱਸਿਆਂ ਦਾ ਪਹਿਲਾ ਭਾਗ। ਗਿਆਨ ਭਰਪੂਰ ਸ਼ਬਦਾਂ ਉੱਤੇ ਸਾਡੇ ਨਾਲ ਕੱਲ੍ਹ ਨੂੰ ਫਿਰ ਜੁੜਨਾ ਦੂਜੇ ਭਾਗ ਲਈ ਇਸ ਪ੍ਰੋਗਰਾਮ ਦੇ।